एंट्री वलैत भुल गई, सिरे दी स्टाइलो जट उत्ते डुल गई। पिंड की एंट्री वलैत भुल गई, सिरे दी स्टाइलो जट उत्ते डुल गई। औटी लैके खेत वाल आई हुई सी, औटी लैके खेत वाल आई हुई सी। पाउंदा सी मैं खता यारो बाजरे वाला, 12 वीजे लगे जिहदे पासपोर्ट ते, कर गई पसंद जट चादरे वाला। 12 वीजे लगे जिहदे पासपोर्ट ते, कर गई पसंद जट चादरे वाला। खेत जाने आउण नूं लिआंदा हार ले, फेल करे कुड़ता ब्रांड मार ले। कामकार सट जिमीदार ना दबे, पूरे करदा जो शौक दिल विच डाल ले। धरनी दे उत्ते कोठी पाई जट ने, धरनी दे उत्ते कोठी पाई जट ने। पौंदी जड़ी फिक्का ताज आगरे वाला, 12 वीजे लगे जिहदे पासपोर्ट ते, कर गई पसंद जट चादरे वाला। 12 वीजे लगे जिहदे पासपोर्ट। ਕੀ ਨਾਮ ਤੁਹਾਡਾ ਭਾਈ ਇਹ ਟਰੈਕਟਰ ਤਿਆਰ ਕਰਾਉਣ ਦਾ? ਭਾਈ ਮੇਰਾ ਨਾਮ ਬੂਟਾ ਸਿੰਘ ਜੌਲ ਹੈ, ਪਿੰਡ ਥਾਬਲ ਕੇ ਆ, ਜ਼ਿਲ੍ਹਾ ਜਲੰਧਰ। ਤੇ ਮਾਤਾ ਦਾ ਨਾਮ ਬੀਬੀ ਹਰਭਜਨ ਕੌਰ ਜੌਲ, ਤੇ ਡੈਡੀ ਦਾ ਨਾਮ ਸਰਦਾਰ ਜਰਨੈਲ ਸਿੰਘ ਜੌਲ। ਤੇ ਕੈਨੇਡਾ ਤੋਂ ਆਪਾਂ ਆਏ ਆ। ਤੇ ਰੂਹ ਨਾਲ ਟਰੈਕਟਰ ਤਿਆਰ ਕੀਤਾ? ਹਾਂਜੀ, ਤੇ ਬਾਕੀ ਸ਼ੌਂਕ ਸੀਗਾ ਪਹਿਲਾਂ ਤੋਂ ਬਹੁਤ, ਜਿੱਦਾਂ ਪਹਿਲਾਂ ਲਾਸਟ ਈਅਰ 8-10 ਸਾਲ ਹੋ ਗਏ ਪਹਿਲਾਂ ਟਰੈਕਟਰ ਸਾਡੇ ਕੋਲ ਫੋਰਡ 3600 ਸੀਗਾ, ਉਹ ਕੈਨੇਡਾ ਲੈ ਕੇ ਗਏ ਆ। ਤੇ ਉਹ ਵੀ ਸਿਰਫ ਨਗਰ ਕੀਰਤਨ ਲਈ ਲੈ ਕੇ ਗਏ ਆ, ਕੋਈ ਆਪਣਾ ਖੇਤੀ ਦਾ ਕੰਮ ਨਹੀਂ, ਉੱਧਰ ਸਾਡਾ ਲੈਂਡਸਕੇਪਿੰਗ ਦਾ ਕੰਮ ਆ। ਤੇ ਫਿਰ ਜਦੋਂ ਲਾਸਟ ਈਅਰ ਇੱਧਰ ਆਉਣਾ ਸੀਗਾ ਤੇ ਫਿਰ ਨਿਆਣੇ ਕਹਿਣ ਲੱਗ ਪਏ ਡੈਡੀ ਜਦੋਂ ਇੰਡੀਆ ਜਾਣਾ ਤੇ ਆਪਾਂ ਉੱਥੇ ਹੁੱਕੀ ਲੈਣਾ। ਫਿਰ ਅਸੀਂ ਨਵਾਂ ਟਰੈਕਟਰ ਲੈ ਕੇ, ਸ਼ੌਂਕ ਸੀਗਾ ਬਹੁਤ ਇਹਦਾ 3630 ਦਾ, ਇਹਨੂੰ ਲੈ ਕੇ ਤਿਆਰ ਅਸੀਂ ਕੀਤਾ। ਤੇ ਬਾਕੀ ਸਮਾਨ ਸਾਰਾ ਅਸੀਂ ਬਾਹਰੋਂ ਇੱਥੇ ਲਿਆ ਕੇ ਜਿੱਦਾਂ ਲਾਇਆ ਆ, ਲਾਇਸੈਂਸਰ ਆ, ਸਾਰੇ ਛੋਟਾ ਸਮਾਨ ਜਿੰਨਾ ਵੀ ਲਾਈਟਾਂ ਆ, ਤੇ ਇਹਦੇ ਤਿਆਰ ਕੀਤਾ। ਤੇ ਟਰਾਲੀ ਵੀ ਨਿਆਣੇ ਆਉਣਾ ਸੀਗਾ ਬਾਹਰੋਂ, ਤਾਂ ਉਹਨਾਂ ਨੂੰ ਸ਼ੌਂਕ ਆ ਬਹੁਤ ਵੱਡੇ ਮੁੰਡੇ ਨੂੰ ਵੀ ਜਿਹੜਾ ਆਪਾਂ ਟਰਾਲੀ ਮਗਰ ਬਣਾਉਣੀ ਆ ਵੀ ਜ਼ਿਆਦਾ ਜਾਣੇ। ਮੇਰੇ ਭਾਣਜੇ ਆਏ ਸੀ ਇੰਗਲੈਂਡ ਤੋਂ, ਕੈਨੇਡਾ ਤੋਂ, ਸਾਰੇ ਜਾਣੇ। ਤੇ ਵੀ ਟਰੈਕਟਰ ਤੇ 2 ਜਣਿਆਂ ਤੋਂ ਵਿਆਹ ਹੁੰਦਾ ਸੀਗਾ, ਤੇ ਕਹਿੰਦੇ ਸੀ ਆਪਾਂ ਬਹਿਣਾ ਕੱਚ ਆ। ਤੇ ਫਿਰ ਵੱਡਾ ਕਹਿੰਦਾ ਡੈਡਾ ਆਪਾਂ ਟਰਾਲੀ ਬਣਾ ਲੈਂਦੇ, ਉਹ 'ਚ ਸੀਟਾਂ ਲਵਾ ਲੈਂਦੇ ਆ। ਤਾਂ ਤਦ ਕਰਕੇ ਵੀ ਆਪਾਂ ਨੂੰ ਵੀ ਸ਼ੌਂਕ ਸੀਗਾ, ਤੇ ਗਾਂ ਨਿਆਣਿਆਂ ਨੂੰ ਵੀ ਸ਼ੌਂਕ ਬਹੁਤ ਹੈ ਜਿੱਦਾਂ। ਤੇ ਤਦ ਕਰਕੇ ਮਹਾਰਾਜ ਦਾ ਸ਼ੁਕਰ ਕਰਦੇ ਹਾਂ, ਪਰਮਾਤਮਾ ਦਾ ਕੋਟ ਧੰਨਵਾਦ ਹੈ ਵੀ ਚਲੋ ਜਦੋਂ ਸ਼ੌਂਕ ਸੀਗਾ ਉਦੋਂ ਪੈਸੇ ਨਹੀਂ ਸੀਗੇ, ਹੁਣ ਕਮਾਈਆਂ ਕੀਤੀਆਂ ਕੈਨੇਡਾ ਜਾ ਕੇ। ਤੇ ਮਹਾਰਾਜ ਦੀ ਕਿਰਪਾ ਤਾਂ ਇੰਨਾ ਨਹੀਂ ਸੀ ਵੀ ਇੰਨਾ ਇੱਥੇ ਵੀ ਲਾਈਕ ਕਰਨਗੇ ਸਾਰਾ, ਤਾਂ ਵਾਹਿਗੁਰੂ ਦਾ ਸ਼ੁਕਰ ਕਰਦੇ ਮਾਲਕ ਦਾ ਵੀ ਇੰਨਾ ਸਾਰੇ ਲਾਈਕ ਕਰਦੇ ਆ। ਆਪਣਾ ਵੀ ਸ਼ੌਂਕ ਪੂਰਾ ਹੋ ਗਿਆ, ਨਿਆਣਿਆਂ ਨੂੰ ਵੀ ਬਹੁਤ। ਹਾਂਜੀ, ਖਾਸ ਚੀਜ਼ ਇਹਨੂੰ ਲਾਈਟਾਂ ਆ ਜਿੱਦਾਂ ਫਰੰਟ ਤੇ ਆਪਾਂ ਲਾਈਆਂ ਆ, ਸਟੀਅਰਿੰਗ ਆ, ਇਹ ਤਾਂ ਟੀਵੀ ਲੱਗਾ ਆ। ਹਾਂਜੀ, ਟੀਵੀ ਆ ਲਵਾਇਆ ਇਹਦੇ ਉੱਤੇ, ਤੇ ਸਟੀਅਰਿੰਗ ਆ, ਲਾਈਟਾਂ ਆ ਸਾਰੀਆਂ ਜਿਹੜੀਆਂ ਕਿ ਬਾਹਰੋਂ ਤਕਰੀਬਨ $10,000 ਦਾ ਸਮਾਨ ਆਪਾਂ ਬਾਹਰੋਂ ਲਿਆ ਕੇ ਟਰੱਕ ਨਾਲ ਪੀਟਰ ਬਿਲਟ ਦਾ ਲਾਇਆ ਆ। ਉਹੀ ਇਹਦੀ ਐਕਸਰਸਾਈਜ਼ ਆ ਵੀ ਲੋਕਾਂ ਨੂੰ ਵੀ ਇੱਥੇ ਡਿਫਰੈਂਟ ਚੀਜ਼ ਲੱਗਦੀ ਆ। ਨਹੀਂ ਤਾਂ ਸਾਰਾ ਕੰਮ ਕ੍ਰੋਮ ਦਾ ਹੈ। ਜਿਹੜਾ ਗੇਅਰ ਆ ਭਾਜੀ ਉਹ 'ਚ ਤੁਸੀਂ ਰਿਵਾਲਵਰ ਟਾਈਪ ਲਾਇਆ ਉਹਦਾ? ਹਾਂਜੀ, ਉਹ ਤਾਂ ਸ਼ੌਂਕ ਸੀਗਾ, ਜਿੱਦਾਂ ਬ੍ਰਦਰ ਨੂੰ ਬਹੁਤ ਸ਼ੌਂਕ ਆ ਜਿੱਦਾਂ ਇੱਥੇ ਅਸਲੇ ਦਾ, ਤੇ ਉਹਨੇ ਰਿਵਾਲਵਰ ਰੱਖਿਆ ਆ। ਤਾਂ ਮੈਨੂੰ ਕਹਿੰਦਾ ਸੀ ਇੱਦਾਂ ਦੀ ਕੋਈ ਚੀਜ਼ ਲੈ ਕੇ ਆਈ, ਤਾਂ ਉਹਦੇ ਕਰਕੇ ਵੀ ਆਪਾਂ ਲਿਆਂਦਾ ਇਹਨੂੰ ਵੀ, ਜਿੱਦਾਂ ਆਪਾਂ ਉਹ ਪਾਇਆ ਆ ਰਿਵਾਲਵਰ। ਮੇਰਾ ਨਾਮ ਦੀਪ ਕੁਮਾਰ ਹੈ ਜੀ। ਕੀ ਮੁਸ਼ਕਿਲ ਆਈਆਂ ਤੇ ਕਿੱਦਾਂ ਦਾ ਲੱਗ ਰਿਹਾ ਸਰ? ਅੱਗੇ ਅਸੀਂ ਬਹੁਤ ਗੱਡੀਆਂ ਤਿਆਰ ਕੀਤੀਆਂ, ਓਡੀ, ਬੀਮਰ, ਪਰ ਲੇਕਿਨ ਸਾਡੇ ਵਾਸਤੇ ਫਸਟ ਚਾਂਸ ਸੀ ਕਿ ਆਪਾਂ ਇੱਕ ਟਰੈਕਟਰ ਤਿਆਰ ਕਰਨਾ। ਮੁਸ਼ਕਿਲਾਂ ਵੀ ਬਹੁਤ ਆਈਆਂ, ਪਰ ਕੰਮ ਵੀ ਰੂਹ ਨਾਲ ਕੀਤਾ, ਦਿਲ ਲਾ ਕੇ ਕੰਮ ਕੀਤਾ। ਅੱਜ ਇਹ ਟਰੈਕਟਰ ਜਿੱਥੇ ਖੜਦਾ ਉੱਥੇ ਹੀ ਮੈਂ ਕਹਿੰਦਾ ਪੂਰਾ ਰਸ਼ ਪਾ ਦਿੰਦਾ। ਅੰਦਰ ਅਲੋਏ ਟਾਇਰ ਸਾਰਾ ਹੀ ਨਿਊ ਬੰਬੇ ਡੈਸ਼ ਸ਼ਾਸਤਰੀ ਮਾਰਕੀਟ ਵਾਲਿਆਂ ਕੋਲੋਂ ਤਿਆਰ ਕਰਵਾਇਆ, ਸਾਰਾ ਕੰਮ ਉਹਨਾਂ ਦਾ ਕੀਤਾ ਕਰਾਇਆ। ਅੰਦੇ 'ਚ ਇੱਕ ਵਾਰੀ ਟਰੈਕਟਰ ਦੀ ਫੁੱਲ ਮੂਵੀ ਲਓ, ਤੁਹਾਨੂੰ ਆਪ ਪਤਾ ਲੱਗੇਗਾ ਕਿੰਨਾ ਅੰਦੇ ਤੇ ਪੈਸਾ ਲੱਗਾ, ਕਿੰਨਾ ਸਾਡਾ ਦਿਮਾਗ ਲੱਗਾ, ਕਿੰਨਾ ਸਾਡਾ ਜ਼ੋਰ ਲੱਗਾ। ਰੋਕੇ ਉਹ ਦੇਖੀ ਭਰਾ ਇੱਧਰ ਆਇਆ ਪਾਣੀ ਮੱਟੀ। ਇਹ ਤਾਂ ਭਾਜੀ ਸੁਣੇ ਆਪ ਠੀਕ ਹੈ, ਮੇਰੇ ਵੀ ਮਾਰਾਂਗੇ। ਉਹ ਕਰਦੇ ਆ ਜਦੋਂ ਅਸੀਂ ਫਨ ਬੱਲੀਏ, ਛੱਡੀਏ ਕਰਾ ਕੇ ਧੰਨ ਬੱਲੀਏ। ਉਹ ਕਰਦੇ ਆ ਜਦੋਂ ਅਸੀਂ ਫਨ ਬੱਲੀਏ, ਛੱਡੀਏ ਕਰਾ ਕੇ ਧੰਨ ਬੱਲੀਏ। ਬਾਕੀਆਂ ਡਰੱਗਾਂ ਕੋਲੋਂ ਦੂਰ ਰਹੀਦਾ, ਪੱਟਦੇ ਆ ਇਕੱਲੇ ਡੱਟ ਨਹੀਂ। ਉਹ ਬੋਤਲਾਂ ਦੀ ਗਿਣਤੀ ਕਦੇ ਨਾ ਕਰਦੇ, ਹੁਣ ਜਦੋਂ ਇਕੱਠੇ ਜੱਟ
ਪਿਆਰ ਨਾਲ ਗੱਲ ਸਮਝਾਈ ਦੀ